सत श्री अकाल जी, साडे वाला रेडियो ते सारयां दा स्वागत है। असीं हाजिर हां रोज दी तरह खबरां लैके। मैं हां हरमनप्रीत कौर, गलबात करांगे सीनियर पत्रकार स्वरण सिंह टाणा जी दे नाल। इह खबरां तुहाडे तक पहुंचाउण दे लई साडा सहयोग कीता है इंडो स्पाइस वर्ल्ड ते मनीग्राम ने। टाणा सर, बहुत बहुत स्वागत है जी प्रोग्राम च। बड़ी मेहरबानी जी, तुहाडा बहुत बहुत धन्नवाद ते साडे वाला रेडियो सुनने वाले सारे दी श्रोतां नूं सत श्री अकाल। सर, सब तो पहला तो सिद्धू मूसेवाले की गल करते हैं जी। कल हजारां की गिनती दे विच लोग पहुंचे संस्कार के उपर, और हर पासे लोगों का हजूम सी, सेज लखां दे नाल अंतिम विदाई की दे दित्ती गई है जी। हाँ बिल्कुल जी, बहुत वड्डा इकट्ठ सीगा, तिल सुट्टण जोगी थां नहीं सी। बाकी सिद्धू मूसेवाला नूं पूरे पंजाब दे विचों ते आले दुआले दे सूबयां दे विचों जिहड़े चाहुण वाले आ उह आखरी वार देखण दे लई उत्थे पहुंचे सी मूसा पिंड दे विच। इन्ना वड्डा इकट्ठ सी भी जिहड़ा शब्दां दे विच बयान नहीं हो सकता। दीप सिद्धू दे मगर भी इन्ना इकट्ठ सी ते सिद्धू मूसेवाला दे मगर भी उन्ना सी। ते अगली गल इह जी कि कल जिहड़े दीप सिद्धू सिद्धू मूसेवाला दे वल्लों जिहड़े ट्रैक्टर दे उत्ते अक्सर गेड़ी लाई जांदी सी जां जिहदे नाल उस वल्लों वाही कीती जांदी सी, जिहड़े नाट गैरां दा जिक्र उहने आपो अपने गीतां दे विच कीता सी, उस ट्रैक्टर दे उत्ते ही उहदा अंतम सफर तय होया। ट्राली दे विच जदों उहनूं लैके जा रहे सीगे तां उहदे बाप दे वल्लों जो सरदार बलकौर सिंह दे वल्लों अपना जेरा पेश कीता गया उह वी वेखण योग सी। क्योंकि देखो जदों बाहां टुट जाण इस तरीके नाल, जदों इकलौता पुत तुर जे ते फिर बाप ने जदों आपदी दस्तार ला के लोकां दा धन्नवाद कीता, लोकां दे वल दस्तार करके कि तुसीं मेरे पुत नूं जिउंदे जी वी बहुत प्यार कीता ते अज वी बहुत प्यार कर रहे आ, तां उदों गच भर आउंदा सी वी यार इदां दा वी जेरा हुंदा। फिर बाप ने आपदे पुत दे स्टाइल दे विच ट्राली ते खड़ के दो वारी थापियां वी मारियां। उह थापियां असल विच सिस्टम नूं चुनौती सी वी तुसीं मेरा पुत खोह लिया, सिक्योरिटी वापस लै गए, सरकारां ने मेरा पुत खोह लिया, पर असीं ज्यों रहे हां, आह देखो मेरे पुत दे मगर इकट्ठ किन्ना किन्ने उहनूं चाहुण वाले आ, इस बंदे नूं तुसीं लै लिया। सो इह थापी दा मतलब इह सीगा, मां ने जदों अपने पुत नूं आखरी वारी जिहड़ा सवार के जूड़ा करके वाल वाह के सिरा बन के कलगी ला के तैयार किया, तो माँ का कितना वड्डा जेरा होगा जिहड़ा उन्हें आ कुछ किया, तो उहदे मन दे उत्ते की बीतदी होगी ये आपां समझ सकते हैं। सो उहदे खेतां दे विच ही सिद्धू मूसेवाले दा अपने खेतां दा संस्कार किया गया, शमशान घाट दे विच नहीं किया गया। तो बहुत वड्डा इकट्ठ सीगा जिहनूं शब्दां दे विच जिवें पहलां कहा वी बयान करना औखा, कि सिद्धू मूसेवाले दी मौत ने यह सवाल खड़ा करता ਵੀ ਭਾਈ ਅਗਲਾ ਨੰਬਰ ਕਿਹਦਾ ਹੋਊਗਾ ਤੇ ਅਸੀਂ ਕਿੰਨੀ ਕੁ ਦੇਰ ਤੱਕ ਆਪਣੇ ਨੌਜਵਾਨ ਤੇ ਜਿਉਂਦੇ ਰਵਾਂਗੇ। ਕਿਉਂਕਿ ਅੱਜ ਪੰਜਾਬ ਦੇ ਵਿੱਚ ਮਸ਼ਹੂਰ ਹੋਣਾ ਗੁਨਾਹ ਹੋ ਗਿਆ, ਅੱਜ ਪੰਜਾਬ ਦੇ ਵਿੱਚ ਤਰੱਕੀ ਕਰਨਾ ਗੁਨਾਹ ਹੋ ਗਿਆ। ਜੇ ਤੁਸੀਂ ਅਸਫਲ ਹੋ ਜਾਂਦੇ ਹੋ ਤਾਂ ਫਿਰ ਹੋਰ ਗੱਲਾਂ ਛਿੜਦੀਆਂ, ਤੇ ਜੇ ਤੁਸੀਂ ਕਾਮਯਾਬ ਹੋ ਜਾਂਦੇ ਆ ਫਿਰ ਤੁਹਾਡੇ ਗੋਲੀ ਵੱਜਦੀ ਆ, ਤੇ ਜਾਂ ਫਿਰ ਤੁਹਾਡੇ ਵੈਰੀ ਉਹਦਾ ਪੈਦਾ ਹੋ ਜਾਂਦੇ ਆ, ਫਿਰ ਤੁਹਾਨੂੰ ਨਾਪਸੰਦ ਕਰਨ ਵਾਲੇ ਲੋਕਾਂ ਦੀ ਗਿਣਤੀ ਵੀ ਵੱਧ ਜਾਂਦੀ ਆ। ਸੋ ਸਿੱਧੂ ਮੂਸੇਵਾਲੇ ਨੇ ਉਮਰ ਦੇ 28 ਵਰਾਂ ਦੇ ਵਿੱਚ ਕਾਫੀ ਕਾਮਯਾਬੀ ਹਾਸਲ ਕੀਤੀ। 11 ਜੂਨ ਨੂੰ ਉਹਨੇ 29ਵੇਂ ਵਰ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਣਾ ਸੀ। 11 ਜੂਨ ਨੂੰ ਸਲੀਮ ਮਰਚੈਂਟ ਦੇ ਨਾਲ ਉਹਦਾ ਇੱਕ ਹਿੰਦੀ ਦੇ ਵਿੱਚ ਗਾਣਾ ਵੀ ਆਉਣਾ ਸੀ। ਮੈਂ ਕੱਲ ਬਿਆਨ ਪੜਿਆ ਸਲੀਮ ਮਰਚੈਂਟ ਦਾ, ਉਹ ਕਹਿੰਦਾ ਜੀ ਕਿ ਹਮਨੇ ਇੱਕ ਗਾਣਾ ਤਿਆਰ ਕੀਤਾ ਜੋ ਕਿ 11 ਜੂਨ ਕੋ ਰਿਲੀਜ਼ ਕਰਨਾ, ਉਹਦਾ ਪੋਸਟਰ ਉਹ ਕਹਿੰਦਾ ਜੀ ਕਿ ਅਸੀਂ ਤਿਆਰ ਕਰੀ ਬੈਠੇ ਹਾਂ। ਸੋ ਇੱਕ ਬਹੁਤ ਵੱਡੇ ਝਟਕੇ ਵਾਲੀ ਗੱਲ ਆ, ਉਹਨੇ ਸ਼ਾਇਦ ਜ਼ਿੰਦਗੀ ਦੇ ਵਿੱਚ ਹੋਰ ਵੀ ਅੱਗੇ ਜਾਣਾ ਹੋਵੇ, ਬਹੁਤ ਅੱਗੇ ਵਧਣਾ ਹੋਵੇ। ਕੱਲ ਜਿਹੜੇ ਉਹਦੇ ਪ੍ਰਸ਼ੰਸਕ ਸ਼ੁਭ ਚਿੰਤਕ ਉਹ ਵੀ, ਤੇ ਜਿਹੜੇ ਉਹਦੇ ਗੀਤਾਂ ਨੂੰ ਨਾਪਸੰਦ ਕਰਦੇ ਜਾਂ ਜਿਹੜੇ ਉਹਦੇ ਆਲੋਚਕ ਆ ਉਹ ਵੀ ਗਿੱਲੀਆਂ ਅੱਖਾਂ ਦੇ ਨਾਲ ਉਹਨੂੰ ਵਿਦਾ ਹੁੰਦਿਆਂ ਦੇਖਿਆ ਉਹਨਾਂ ਨੇ। ਸੋ ਬਹੁਤ ਦੁੱਖ ਦੀ ਘੜੀ ਸੀ, ਬਹੁਤ ਹੀ ਇਹ ਕਹਿਰ ਦਾ ਵਿਛੋੜਾ, ਤੇ ਮੇਰੇ ਮਨ ਦੇ ਵਿੱਚ ਸਭ ਤੋਂ ਵੱਧ ਇਹ ਗੱਲ ਆਉਂਦੀ ਹੈ ਵੀ ਮਾਪਿਆਂ ਦਾ ਕੀ ਕਸੂਰ ਆ, ਮਾਂ ਬਾਪ ਹੁਣ ਇਕੱਲੇ ਰਹਿ ਗਏ ਆ, ਲੋਕ ਕਿੰਨੀ ਕੁ ਦੇਰ ਤੱਕ ਸਹਿਯੋਗ ਦੇਣਗੇ। ਦੀਪ ਸਿੱਧੂ ਦੇ ਮਾਮਲੇ ਦੇ ਵਿੱਚ ਆਪਾਂ ਜਾਣਦੇ ਹਾਂ ਦੀਪ ਸਿੱਧੂ ਦੇ ਮਗਰ ਕਿੰਨਾ ਇਕੱਠ ਸੀ, ਪਰ ਜਦੋਂ ਉਹਦੇ ਭਰਾ ਦੇ ਨਾਲ ਪਿਛਲੇ ਦਿਨੀ ਅਸੀਂ ਇੰਟਰਵਿਊ ਕੀਤੀ ਤਾਂ ਭਰਾ ਨੇ ਇਹ ਗੱਲ ਕਹੀ ਸੀ, ਬਾਈ ਜੀ ਹੁਣ ਫੋਨ ਵੀ ਨੀ ਕੋਈ ਕਰਦਾ, ਕੋਈ ਫੋਨ ਚੱਕਦਾ ਵੀ ਨੀ, ਕੋਈ ਮਿਲਣ ਆਉਂਦਾ ਵੀ ਨੀ, ਕਿਉਂਕਿ ਰਿਸ਼ਤੇ ਸਾਰਿਆਂ ਦੇ ਉਹਦੇ ਨਾਲ ਸੀ, ਉਹਦੇ ਟੱਬਰ ਦੇ ਨਾਲ ਤਾਂ ਨਹੀਂ, ਤੇ ਉਹ ਜਦੋਂ ਹੈ ਨੀ ਤਾਂ ਫਿਰ ਕਿੱਥੇ ਕਿਵੇਂ ਜਾਣਾ। ਸੋ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਲੋਕ ਖੜੇ ਰਹਿਣ, ਪਿੰਡ ਪੂਰਾ ਸਹਿਯੋਗ ਦੇਵੇ ਭਵਿੱਖ ਦੇ ਵਿੱਚ ਵੀ, ਇਹ ਨੀ ਵੀ ਭੋਗ ਤੱਕ ਤੱਕ ਦਾ ਹੀ ਰਿਸ਼ਤਾ ਹੈਗਾ, ਉਦਾਂ ਵੀ ਉਹਨਾਂ ਦੇ ਨਾਲ ਆਉਣ ਜਾਣ ਦਾ ਸਾਂਝ ਦਾ ਰਿਸ਼ਤਾ ਰੱਖਣਾ ਚਾਹੀਦਾ ਜੀ। ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ। ਖੈਰ ਉਧਰ ਦੂਸਰੇ ਬੰਨੇ ਹੋਰ ਬਹੁਤ ਸਾਰੀਆਂ ਗਾਇਕਾਂ ਨਾਲ ਜੁੜੀਆਂ ਹੋਈਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਕਹਿੰਦੇ ਕਿ ਗਾਇਕ ਮਨਕੀਰਤ ਔਲਖ ਨੇ ਸਿਕਿਉਰਿਟੀ 'ਚ ਵਾਧੇ ਦੀ ਮੰਗ ਕੀਤੀ ਹੈ। ਹਾਂ ਬਿਲਕੁਲ ਜੀ, ਪੰਜਾਬ ਦੇ ਕਲਾਕਾਰ ਆ ਜਿਹੜੇ ਉਹਨਾਂ ਨੂੰ ਕਈ ਤਰ੍ਹਾਂ ਦੇ ਖਤਰੇ ਸਤਾ ਰਹੇ ਆ।
ਦੇਖੋ ਪੰਜਾਬ ਦੀ ਗਾਇਕੀ ਦੇ ਵਿੱਚ ਗੈਂਗਸਟਰਾਂ ਦਾ ਪ੍ਰਵੇਸ਼ ਹੋਇਆ ਉਵੇਂ ਹੀ ਜਿਵੇਂ ਕਿ ਕਬੱਡੀ ਦੇ ਵਿੱਚ ਹੋਇਆ। ਸੋ ਪੰਜਾਬ ਦੇ ਕਈ ਕਲਾਕਾਰ ਆ ਜਿਹੜੇ ਉਹ ਸਿਕਿਉਰਿਟੀ ਮੰਗ ਰਹੇ ਆ, ਤੇ ਮੇਰੀ ਕੱਲ ਇੱਕ ਕਲਾਕਾਰ ਨਾਲ ਗੱਲ ਹੋਈ, ਉਹ ਕਹਿੰਦਾ ਬਾਈ ਜੀ ਹੁਣ ਅਸੀਂ ਇੱਥੇ ਸੋਚ ਰਹੇ ਵੀ ਪ੍ਰੋਗਰਾਮ ਲਾਇਆ ਹੀ ਨਾ ਕਰੀਏ। ਮੈਂ ਕਿਹਾ ਕਿਉਂ? ਕਹਿੰਦਾ ਬਾਈ ਜੀ ਕਿਤੇ ਪ੍ਰੋਗਰਾਮ ਲਾਉਣ ਗਏ ਆ, ਕੀ ਪਤਾ ਭੀੜ ਦੇ ਵਿੱਚ ਮੂਹਰੋਂ ਕੌਣ ਕੀ ਸੋਚ ਕੇ ਆਇਆ, ਕੋਈ ਗੋਲੀ ਮਾਰ ਦੇਵੇ, ਕੋਈ ਹਮਲਾ ਕਰ ਦੇਵੇ, ਕੀ ਪਤਾ ਹੁੰਦਾ, ਨਾਲ ਤੁਹਾਡੇ 10-15 ਬਾਊਂਸਰ ਵੀ ਹੋਣ, ਤੇ ਤਾਂ ਵੀ ਕੀ ਪਤਾ ਵੀ ਭਾਈ ਜੀ ਨੇ ਗੋਲੀਆਂ ਚਲਾਉਣੀਆਂ, ਅੰਨੇ ਵਾਹ ਤੁਹਾਡਾ ਕੀ ਨੁਕਸਾਨ ਕਰ ਜੇ, ਤੁਸੀਂ ਆਪਦੇ ਕੰਮ ਗਏ ਆ। ਉਹ ਇੱਕੋ ਕੰਮ ਮੰਨ ਕੇ ਆਏ ਵੀ ਅੱਜ ਇਹਨੂੰ ਛੱਡਣਾ ਨਹੀਂ, ਤੁਹਾਡਾ ਧਿਆਨ ਕਿਤੇ ਹੋਰ ਆ, ਤੁਸੀਂ ਆਪਦੀ ਜ਼ਿੰਦਗੀ ਬਚਾਉਂਦੇ ਫਿਰੋਂਗੇ, ਕੰਮ ਕਰਦੇ ਫਿਰੋਂਗੇ, ਇਹ ਗੱਲ ਆ। ਉਸ ਤੋਂ ਬੜੀ ਗੱਲ ਇਹ ਆ ਵੀ ਬਲਕੀਰ ਤੌਲਖਾ ਜਿਹੜਾ, ਉਹਦੇ ਪਿਛਲੇ ਕੁੱਝ ਕੁ ਸਮੇਂ ਦੇ ਵਿੱਚ ਕਈ ਗਰੁੱਪਾਂ ਦੇ ਨਾਲ ਨਾਂ ਵੱਜਦੇ ਆ। ਆ ਜਿਹੜਾ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਜਿਹੜੀ, ਉਹਨਾਂ ਨੇ ਵੀ ਇਹ ਗੱਲ ਜਿਹੜੇ ਜਦੋਂ ਇਹ ਸਾਹਮਣੇ ਆਈ, ਇਹ ਭਾਈ ਮਲਕੀਰ ਤੋਂ ਜਿਹੜਾ ਸਿੱਧੂ ਮੂਸੇਵਾਲੇ ਨੂੰ ਅਸੀਂ ਮਾਰਿਆ, ਉਸ ਤੋਂ ਬਾਅਦ ਇੱਕ ਹੋਰ ਗਰੁੱਪ ਦੇ ਵੱਲੋਂ ਗੱਲ ਕਹੀ ਗਈ ਵੀ ਭਾਈ ਇਹਦੀ ਤਾਂ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਨੇੜਤਾ, ਇਹ ਤਾਂ ਜੀ ਪੈਸੇ ਇਕੱਠੇ ਕਰਦਾ, ਗਰੁੱਪਾਂ ਤੋਂ ਪੈਸੇ ਇਕੱਠੇ ਕਰਦਾ, ਕੁਛ ਏਦਾਂ ਦੇ ਦੋਸ਼ ਉਹਨਾਂ ਨੇ ਲਾਏ ਦੂਜੇ ਗਰੁੱਪ ਦੇ। ਸੋ ਮਲਕੀਰ ਤਾਂ ਔਲਖ ਨੂੰ ਪਹਿਲਾਂ ਵੀ ਗੈਂਗਸਟਰਾਂ ਦੇ ਕੋਲੋਂ ਧਮਕੀਆਂ ਮਿਲ ਗਿਆ, ਉਹਨੇ ਹੁਣ ਪੁਲਿਸ ਦੇ ਕੋਲੋਂ ਹੋਰ ਸਿਕਿਉਰਿਟੀ ਮੰਗੀ ਆ। ਉਹਨੇ ਕਿਹਾ ਜੀ ਕਿ ਮੇਰੀ ਜ਼ਿੰਦਗੀ ਨੂੰ ਖਤਰਾ ਹੈਗਾ ਤੇ ਕਿਰਪਾ ਕਰਕੇ ਮੇਰੀ ਸਿਕਿਉਰਿਟੀ ਦੇ ਵਿੱਚ ਹੋਰ ਵਾਧਾ ਕੀਤਾ ਜਾਵੇ। ਉਧਰੋਂ ਗਾਇਕ ਮੀਕਾ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਗਾਇਕ ਮੀਕਾ ਸਿੰਘ ਨੇ ਲਾਰੈਂਸ ਬਿਸ਼ਨੋਈ ਦੀ ਉਹ ਪੋਸਟ ਜਿਹਦੇ ਵਿੱਚ ਉਹਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਸਿੱਧੂ ਮੂਸੇਵਾਲੇ ਕਤਲ ਦੀ, ਤੇ ਉਹਨੂੰ ਸ਼ੇਅਰ ਕਰਕੇ ਇਹ ਲਿਖਿਆ ਸੀ ਸਕਰੀਨਸ਼ਾਟ ਪਾ ਕੇ ਵੀ ਇਹੋ ਜਿਹੇ ਪੇਜ ਬੰਦ ਹੋਣੇ ਚਾਹੀਦੇ, ਸਰਕਾਰ ਇਹੋ ਜਿਹੇ ਪੇਜ ਬੰਦ ਕਰਵਾਵੇ। ਸੋ ਮੌਕੇ ਨੂੰ ਦੇਖਦਿਆਂ ਤੇ ਉਹਦੀ ਸਿਕਿਉਰਿਟੀ 'ਚ ਵਾਧਾ ਕੀਤਾ ਗਿਆ। ਜੋਧਪੁਰ ਦੇ ਵਿੱਚ ਇੱਕ ਰਿਐਲਿਟੀ ਸ਼ੋਅ ਦੀ ਸ਼ੂਟਿੰਗ ਚੱਲ ਰਹੀ ਹੈ ਜਿੱਥੇ ਕਿ ਮੀਕਾ ਸਿੰਘ ਆ, ਪਰ ਉਹਦੇ ਆਲੇ ਦੁਆਲੇ ਜਿੱਥੇ ਸ਼ੂਟਿੰਗ ਆ ਜਾਂ ਜਿਹੜੇ ਹੋਟਲ 'ਚ ਰੁਕਣਾ, ਉੱਥੇ ਡਰੋਨ ਦੇ ਰਾਹੀਂ ਵੀ ਰਾਖੀ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਵੀ ਵਧਾਈ ਗਈ ਹੈ ਵੀ ਕਿਤੇ ਕੋਈ ਅਣਸੁਖਾਵੀ ਗੱਲ ਨਾ ਹੋ ਜਾਵੇ। ਉਧਰੋਂ ਜਿਹੜਾ ਵਿੱਕੀ ਮਿੱਡੂ ਖੇੜਾ ਦਾ ਭਰਾ ਅਜੇ ਪਾਲ, ਉਹਦੇ ਵੱਲੋਂ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ ਗਈ ਹੈ ਕਿ ਮੇਰੀ ਸਿਕਿਉਰਿਟੀ 'ਚ ਵਾਧਾ ਕੀਤਾ ਜਾਵੇ, ਮੇਰੀ ਜ਼ਿੰਦਗੀ ਨੂੰ ਖਤਰਾ। ਉਸ ਤੋਂ ਇਲਾਵਾ ਜਿਹੜਾ ਸੁਖਪਾਲ ਸਿੰਘ ਖਹਿਰਾ, ਉਹਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਸਿਕਿਉਰਿਟੀ 'ਚ ਵਾਧਾ ਕੀਤਾ ਜਾਵੇ ਕਿਉਂਕਿ ਮੈਂ ਪੰਜਾਬ ਦੇ ਮੁੱਦੇ ਚੁੱਕਦਾ, ਮੇਰੀ ਜ਼ਿੰਦਗੀ ਨੂੰ ਖਤਰਾ। ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਵੀ ਸਿਕਿਉਰਿਟੀ ਦੇ ਵਿੱਚ ਵਾਧੇ ਦੀ ਮੰਗ ਕੀਤੀ ਜਾ ਰਹੀ ਹੈ, ਕੋਈ ਸਿਕਿਉਰਿਟੀ ਮੰਗ ਰਿਹਾ। ਮੇਰੇ ਮਨ ਦੇ ਵਿੱਚ ਇਹ ਗੱਲ ਆ ਰਹੀ ਹੈ ਵੀ ਚਲੋ ਇਹਨਾਂ ਸਾਰੇ ਲੋਕਾਂ ਨੂੰ ਸਿਕਿਉਰਿਟੀ ਮਿਲ ਜੂਗੀ। ਸਿਕਿਉਰਿਟੀ ਤਾਂ ਆਮ ਲੋਕਾਂ ਨੂੰ ਵੀ ਚਾਹੀਦੀ ਹੈ, ਆਮ ਲੋਕਾਂ ਨੂੰ ਵੀ ਤਾਂ ਉਨਾ ਹੀ ਖਤਰਾ, ਕੀ ਪਤਾ ਇੱਥੇ ਇਸ ਧਰਤੀ ਦੇ ਉੱਤੇ ਇਸ ਪੰਜਾਬ ਦੇ ਵਿੱਚ ਕਿਹਦਾ ਕੀ ਸੋਚੀ ਜਾਂਦੇ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਮਾਹੌਲ ਆ ਜਿਹੜਾ ਉਹ ਵਿਗੜ ਰਿਹਾ, ਪੰਜਾਬ ਦੇ ਵਿੱਚ ਦਹਿਸ਼ਤ ਪਸਰੀ ਹੋਈ ਆ, ਹਰ ਬੰਦੇ ਦੇ ਚਿਹਰੇ ਦੇ ਉੱਤੇ ਇਸ ਵੇਲੇ ਨਮੋਸ਼ੀ ਆ ਕਿ ਯਾਰ ਬੰਦਾ ਕੰਮ ਕਰੇ ਕਿ ਜ਼ਿੰਦਗੀ ਬਚਾਵੇ, ਕੀ ਪਤਾ ਘਰੇ ਮੁੜ ਕੇ ਆਉਣਾ ਕਿ ਨਹੀਂ ਆਉਣਾ, ਹਰ ਬੰਦੇ ਦੇ ਅੰਦਰ ਇਹ ਵਿਚਾਰ ਚੱਲਦੇ ਆ। ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ, ਹਰ ਬੰਦਾ ਇਸ ਵੇਲੇ ਅੰਦਰੋਂ ਡਰਿਆ ਹੋਇਆ, ਸਹਿਮਿਆ ਹੋਇਆ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਪੰਜਾਬ ਤਾਂ ਇਹੋ ਜਿਹਾ ਨਹੀਂ ਸੀ, ਪਰ ਹਰ ਬੰਦਾ ਜਿਹੜਾ ਪੰਜਾਬ ਨੂੰ ਚਾਹੁਣ ਵਾਲਾ ਹੈ ਉਹ ਤਾਂ ਪੰਜਾਬ ਦੀ ਸੁੱਖ ਮੰਗ ਰਿਹਾ, ਪਰ ਲੋਕ ਡਰੇ ਹੋਏ ਵੀ ਬਹੁਤ ਨੇ। ਖੈਰ, ਉਧਰ ਦੂਸਰੇ ਬੰਨੇ ਸਿਕਿਉਰਿਟੀ ਲੀਕ ਮਾਮਲੇ ਤੇ ਪੰਜਾਬ ਸਰਕਾਰ ਬੁਰੀ ਤਰ੍ਹਾਂ ਇਸ ਵੇਲੇ ਘਿਰੀ ਹੋਈ ਹੈ ਜੀ। ਹਾਂ ਬਿਲਕੁਲ ਜੀ, ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਲੀਕ ਦੇ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਘਿਰੀ ਹੋਈ ਹੈ, ਮੈਨੂੰ ਲੱਗਦਾ ਵੀ ਇਹਦਾ ਅਸਰ ਸੰਗਰੂਰ ਦੀ ਚੋਣ ਦੇ ਉੱਤੇ ਵੀ ਪਊਗਾ, ਮੇਰਾ ਅੰਦਾਜ਼ਾ ਇਸ ਗੱਲ ਦਾ। ਸਿਕਿਉਰਿਟੀ ਲੀਕ ਦਾ ਮਾਮਲਾ ਪੰਜਾਬ ਸਰਕਾਰ ਦੇ ਗਲ ਦੀ ਹੱਡੀ ਬਣ ਗਿਆ, ਬੈਕਫੁੱਟ ਦੇ ਉੱਤੇ ਸਰਕਾਰ ਚਲੀ ਗਈ ਆ। ਤੁਸੀਂ ਦੇਖੋ ਵੀ ਲੰਘੇ ਕੱਲ ਕੋਈ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਉੱਥੇ ਸਰਕਾਰ ਦੇ ਉੱਤੇ ਨਹੀਂ ਗਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕ ਸਾਡੇ ਉੱਤੇ ਬਹੁਤ ਤਪੇ ਹੋਏ ਆ। ਸਿਕਿਉਰਿਟੀ ਤੁਸੀਂ ਵਾਪਸ ਲੈ ਲਈ ਜਾਂ ਘਟਾਤੀ ਇਹ ਇੱਕ ਵੱਖਰੀ ਗੱਲ ਆ, ਪਰ ਉਹਦਾ ਤੁਸੀਂ ਜਨਤਕ ਤੌਰ ਤੇ ਪ੍ਰਚਾਰ ਕਿੰਨਾ ਕੀਤਾ ਇਹ ਇੱਕ ਵੱਖਰੀ ਗੱਲ ਆ। ਸਰਕਾਰ ਨੇ ਪ੍ਰਚਾਰ ਕਰਕੇ ਤੇ ਆਪਦੇ ਗਲ ਦੇ ਵਿੱਚ ਇਹ ਨਵਾਂ ਗਲਾਵਾਂ ਪਵਾਇਆ। ਸੋ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਇਸ ਵੇਲੇ ਬੁਰੀ ਤਰ੍ਹਾਂ ਘਿਰੀ ਆ, ਇਹਦਾ ਅਸਰ ਸੰਗਰੂਰ ਦੀ ਚੋਣ ਦੇ ਉੱਤੇ ਵੀ ਪਊਗਾ, ਲੋਕ ਇਸ ਵੇਲੇ ਤਪੇ ਹੋਏ ਆ। ਹਾਲਾਂਕਿ ਕੱਲ੍ਹ ਪੁਲਿਸ ਨੇ ਕਿਹਾ ਜੀ ਕਿ ਅਸੀਂ ਮਨਪ੍ਰੀਤ ਨਾਂ ਦਾ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਨੇ ਕਿ ਗੱਡੀਆਂ ਤੇ ਹਥਿਆਰ ਕਰਵਾਏ ਸੀ, ਕੁੱਝ ਕੁ ਲੋਕ ਜਿਹੜੇ ਜੇਲ੍ਹ ਦੇ ਵਿੱਚ ਗੈਂਗਸਟਰ ਬਣਦਾ ਉਹਨਾਂ ਨੂੰ ਰਿਮਾਂਡ ਵੀ ਹਾਸਲ ਕੀਤਾ ਉਹਨਾਂ ਦਾ। ਸੋ ਇਸ ਦੇ ਬਾਵਜੂਦ ਗੱਲ ਇਹ ਜੀ ਕਿ ਲੋਕ ਇਨਸਾਫ਼ ਚਾਹੁੰਦੇ ਆ, ਲੋਕ ਇਹ ਚਾਹੁੰਦੇ ਵੀ ਪਤਾ ਲੱਗੇ ਵੀ ਭਾਈ ਕਿਹਨੇ ਕੀਤਾ ਇਹ ਤੇ ਕਿਉਂ ਕੀਤਾ, ਤੇ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ। ਇਹ ਵੀ ਨਹੀਂ 2-3-4 ਸਾਲ ਐਂ ਚੱਲੀ ਗਿਆ, ਫਿਰ ਕਦੇ ਕਹਿਤਾ ਉਹਨੂੰ ਫੜ ਲਿਆ ਗਿਆ ਹੈ, ਉਹਦੇ ਕੋਲ ਆਹ ਵੀ ਪਤਾ ਲੱਗਦਾ ਹੈ। ਲੋਕ ਚਾਹੁੰਦੇ ਵੀ ਇਸ ਮਾਮਲੇ ਦਾ ਹੱਲ ਤੱਤੇ ਘਾ ਹੋਵੇ, ਛੇਤੀ ਪਤਾ ਲੱਗੇ ਜੀ। ਜੀ ਬਿਲਕੁਲ, ਤੇ ਸਰ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ, ਕਹਿੰਦੇ ਕਿ ਉਹਨੇ ਵੀ ਮੁਕਾਬਲਾ ਪੂਰਾ ਡਟ ਕੇ ਕੀਤਾ ਸੀ। ਹਾਂ ਬਿਲਕੁਲ ਜੀ, ਦੇਖੋ ਉਹਦੀ ਥਾਰ ਗੱਡੀ ਆ ਜਿਹੜੀ, ਤੇ ਉਹਦੇ ਵਿੱਚ ਦੋ ਉਹਦੇ ਪਿੰਡ ਦੇ ਸਾਥੀ ਨਾਲ ਵੀ ਸੀਗੇ,
ਉਹਨਾਂ ਦੇ ਵਿੱਚੋਂ ਇੱਕ ਸੀ ਗੁਰਪ੍ਰੀਤ ਸਿੰਘ ਜਿਹੜਾ ਕਿ ਨਾਲ ਦੀ ਸੀਟ ਦੇ ਉੱਤੇ ਬੈਠਾ ਸੀ, ਦੂਜਾ ਸੀ ਗੁਰਵਿੰਦਰ ਸਿੰਘ ਜਿਹੜਾ ਕਿ ਮਗਰਲੀ ਸੀਟ ਦੇ ਉੱਤੇ ਬੈਠਾ ਸੀ। ਗੁਰਵਿੰਦਰ ਸਿੰਘ ਦੇ ਮੋਢੇ ਦੇ ਵਿੱਚ ਗੋਲੀ ਲੱਗੀ ਹੋਈ ਹੈ ਜਿਹੜਾ ਕਿ ਲੁਧਿਆਣੇ ਦੇ DMC ਦੇ ਵਿੱਚ ਇਸ ਵੇਲੇ ਦਾਖਲ ਆ। ਉਹਨੇ ਇਹ ਗੱਲ ਦੱਸੀ ਆ, ਉਹ ਕਹਿਣਾ ਜੀ ਕਿ ਮਗਰਲੇ ਪਾਸਿਓਂ ਗੱਡੀ ਆਈ, ਉਹਨੇ ਪਹਿਲਾਂ ਸਭ ਤੋਂ ਪਹਿਲਾਂ ਪਿੱਛੋਂ ਗੋਲੀ ਚਲਾਈ, ਉਹ ਗੋਲੀ ਆ ਕੇ ਮੇਰੇ ਮੋਢੇ ਦੇ ਵਿੱਚ ਵੱਜੀ ਤੇ ਮੈਂ ਨੀਵਾਂ ਹੋ ਗਿਆ, ਸੀਟ ਦੇ ਵੱਲ ਥੱਲੇ ਹੋ ਗਿਆ, ਫਿਰ ਨਾਲ ਦਾ ਸਾਥੀ ਵੀ ਹੋ ਗਿਆ। ਪਰ ਫਿਰ ਉਹਨਾਂ ਨੇ ਕਹਿੰਦੇ ਕਿ ਗੋਲੀਆਂ ਮਾਰੀਆਂ ਆ ਕੇ ਸਾਡੀ ਗੱਡੀ ਦੇ ਟਾਇਰਾਂ ਚ, ਥਾਰ ਦੇ ਟਾਇਰਾਂ ਦੇ ਵਿੱਚ ਤਿੰਨੇ ਟਾਇਰ ਪਾਟ ਕੇ ਵੀ ਅਸੀਂ ਕਿਤੇ ਭੱਜ ਨਾ ਸਕੀਏ। ਫਿਰ ਬਰਾਬਰ ਹੋ ਕੇ ਅੱਗੇ ਗੱਡੀਆਂ ਕਰਕੇ ਉਹਨਾਂ ਨੇ ਬਹੁਤ ਤਾਬੜਤੋੜ ਹਮਲਾ ਕਰਤਾ, ਵੀ ਜਿਵੇਂ ਜੰਗ ਲੱਗੀ ਹੋਵੇ। ਸਿੱਧੂ ਮੂਸੇ ਵਾਲੇ ਨੇ ਆਪਣੀ ਜਾਨ ਬਚਾਉਣ ਦੇ ਲਈ ਆਪਣੀ ਪਿਸਤੌਲ ਕੱਢ ਕੇ ਤੇ ਮੁਕਾਬਲਾ ਵੀ ਕੀਤਾ, ਪਰ ਇਹ ਵੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਤੇ ਤਾਬੜਤੋੜ ਗੋਲੀਆਂ ਚੱਲ ਰਹੀਆਂ ਸੀ ਤੇ ਮੀਂਹ ਭਰਾਤਾ ਗੋਲੀਆਂ ਦਾ, ਜਿਹਦੇ ਕਰਕੇ ਉਹਦਾ ਨਿਸ਼ਾਨਾ ਨਹੀਂ ਲੱਗਿਆ। ਪਰ ਉਹਨੇ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ, ਉਹਨੇ ਸੰਘਰਸ਼ ਕੀਤਾ ਜ਼ਿੰਦਗੀ ਜਿਉਣ ਦੇ ਲਈ। ਇੱਕ ਵਾਰ ਉਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਮੂਹਰੇ ਵੀ ਗੱਡੀ ਲਾ ਲਈ ਸੀ, ਇਸ ਕਰਕੇ ਗੱਡੀ ਭਜਾਈ ਵੀ ਨਹੀਂ ਜਾ ਸਕੀ, ਟਾਇਰ ਵੀ ਪਾਟੇ ਪਏ ਸੀ। ਸੋ ਮਤਲਬ ਇਹ ਵੀ ਸਿੱਧੂ ਮੂਸੇ ਵਾਲੇ ਨੇ ਜ਼ਿੰਦਗੀ ਦੇ ਆਖਰੀ ਪਲ ਦੇ ਵਿੱਚ ਵੀ ਸੰਘਰਸ਼ ਕੀਤਾ ਤੇ ਪੁਲਿਸ ਨੇ ਜਿਹੜਾ ਪਿਸਤੌਲ ਬਰਾਮਦ ਕੀਤਾ ਗੱਡੀ ਦੇ ਵਿੱਚੋਂ, ਪੁਲਿਸ ਵੀ ਕਹਿੰਦੀ ਵੀ ਉਹਦੇ ਵਿੱਚੋਂ ਕੁਝ ਗੋਲੀਆਂ ਚੱਲੀਆਂ ਹੋਈਆਂ ਸੀ। ਮਤਲਬ ਇਹ ਆ ਵੀ ਉਹਨੇ ਮੁਕਾਬਲੇ ਦੀ ਕੋਸ਼ਿਸ਼ ਕੀਤੀ ਆ, ਮਤਲਬ ਇਹ ਆ ਵੀ ਉਹਨੇ ਆਪਦੀ ਜ਼ਿੰਦਗੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਵੱਖਰੀ ਗੱਲ ਆ ਕਿ ਉਹਦੀ ਜ਼ਿੰਦਗੀ ਬਚ ਨਹੀਂ ਸਕੀਗੀ। ਜੀ, ਇਹ ਸਾਰੀਆਂ ਗੱਲਾਂ ਸੁਣ ਕੇ ਇਉਂ ਲੱਗਦਾ ਕਿ ਜਿਵੇਂ ਕਿਸੇ ਫਿਲਮੀ ਕਹਾਣੀ ਨੂੰ ਸੁਣ ਰਹੇ ਹੋਈਏ। ਇਹ ਲੱਗਦਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਵੀ ਦਿਨ ਦਿਹਾੜੇ ਇਹ ਸਾਰਾ ਕੁਝ ਵਾਪਰ ਸਕਦਾ, ਪਰ ਜੋ ਹੋਇਆ ਬਹੁਤ ਬੁਰਾ ਹੋਇਆ। ਖੈਰ ਆਪਾਂ ਅੱਗੇ ਵੱਧਦੇ ਹਾਂ ਜੀ। ਉੱਧਰ ਦੂਸਰੇ ਬੰਨੇ ਕਹਿੰਦੇ ਆ ਕਿ ਇਸ ਵੇਲੇ ਜੋ ਪੰਜਾਬ ਦਾ ਮਾਹੌਲ ਬਣਿਆ ਹੋਇਆ, ਇਸ ਮਾਹੌਲ ਦਾ ਕਰਕੇ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਸਹਿਮੇ ਹੋਏ ਨੇ, ਡਰੇ ਹੋਏ ਨੇ ਜੀ। ਹਾਂ ਬਿਲਕੁਲ ਜੀ, ਪੰਜਾਬ ਦੇ ਲੋਕ ਬਹੁਤ ਜ਼ਿਆਦਾ ਡਰੇ ਹੋਏ ਆ, ਸਹਿਮੇ ਹੋਏ ਆ। ਪੰਜਾਬ ਦੇ ਲੋਕ ਆਪਦੇ ਧੀਆਂ ਪੁੱਤਾਂ ਦੇ ਬਾਰੇ ਫਿਕਰਮੰਦ ਆ। ਕੱਲ ਮੈਨੂੰ ਮੇਰੇ ਇੱਕ ਦੋਸਤ ਦਾ ਫੋਨ ਆਇਆ ਜਰਮਨੀ ਤੋਂ। ਉਹ ਮੈਨੂੰ ਕਹਿੰਦਾ ਬਾਈ ਜੀ, ਕਈ ਸਾਲ ਪਹਿਲਾਂ ਜਦੋਂ ਮੈਂ ਘਰੋਂ ਤੁਰਿਆ ਨਾ, ਤਾਂ ਮੇਰੇ ਮਾਪਿਆਂ ਨੇ, ਮੇਰੇ ਦੋਸਤਾਂ ਨੇ, ਮੇਰੇ ਰਿਸ਼ਤੇਦਾਰਾਂ ਨੇ ਇਹ ਗੱਲ ਕਹੀ ਵੀ ਤੇਰੇ ਕੋਲੇ ਇੱਥੇ 10-12 acres ਜ਼ਮੀਨ ਆ, ਤੇਰੇ ਕੋਲੇ ਇੱਥੇ ਦੁਕਾਨਾਂ ਵੀ ਹੈਗੀਆਂ, ਤੇਰੇ ਕੋਲੇ ਸਾਰਾ ਕੰਮ ਸਿਸਟਮ ਆ, ਤੂੰ ਸਾਰਾ ਕੁੱਝ ਛੱਡ ਕੇ, ਚੰਗੀ ਭਲੀ ਕਮਾਈ, ਚੰਗਾ ਭਲਾ ਰੁਜ਼ਗਾਰ ਛੱਡ ਕੇ ਜਾ ਰਿਹਾ, ਇਹ ਤੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਆ, ਤੂੰ ਪਛਤਾਏਗਾ। ਪਰ ਕਹਿੰਦਾ ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਤਾਂ ਮੈਨੂੰ ਮੇਰੀ ਮਾਂ ਦਾ ਫੋਨ ਆਇਆ, ਕਹਿੰਦੀ ਪੁੱਤ ਤੂੰ ਬਹੁਤ ਵਧੀਆ ਕੀਤਾ ਉਦੋਂ ਅਸੀਂ ਗਲਤ ਸੀ, ਤੈਨੂੰ ਇਹ ਫੈਸਲਾ ਲੈਣ ਦੇ ਉੱਤੇ ਮੈਂ ਤਾਂ ਸ਼ਾਬਾਸ਼ੀ ਦੇਣੀ ਆ, ਤੂੰ ਪੰਜਾਬ ਦੇ ਵਿੱਚ ਰਹਿਣਾ ਵੀ ਨਹੀਂ ਸੀ ਚਾਹੀਦਾ, ਕੀ ਪਤਾ ਜੇਕਰ ਤੇਰਾ ਕੰਮ ਹੋਰ ਚੱਲਣ ਨਿਕਲਦਾ, ਤੇਰੇ ਕੌਣ ਗੋਲੀਆਂ ਮਰਵਾ ਜਾਂਦਾ, ਜਾਂ ਤੇਰੇ ਕੋਲ ਕੋਈ ਹਿੱਸਾ ਮੰਗਣ ਲੱਗ ਜਾਂਦਾ ਵੀ ਭਾਈ ਸਾਨੂੰ ਹਿੱਸਾ ਦੇ, ਤੂੰ ਨਾ ਕਰਦਾ ਬਾਅਦ ਦੇ ਵਿੱਚ ਪਤਾ ਨਹੀਂ ਕੀ ਬਣ ਜਾਂਦਾ। ਇਸ ਕਰਕੇ ਤੂੰ ਭਾਵੇਂ ਸਰੀਰਕ ਤੌਰ ਦੇ ਉੱਤੇ ਸਾਡੇ ਕੋਲੇ ਸਾਡੇ ਤੋਂ ਦੂਰ ਬੈਠਾ, ਪਰ ਮਾਨਸਿਕ ਤੌਰ ਤੇ, ਜ਼ਿਹਨੀ ਤੌਰ ਦੇ ਉੱਤੇ ਸਾਡੇ ਕੋਲ ਹੀ ਆ, ਤੇ ਜਦੋਂ ਸਾਲ ਬਾਅਦ 2 ਸਾਲਾਂ ਬਾਅਦ ਆਪਾਂ ਮਿਲ ਤਾਂ ਲੈਂਦੇ ਹਾਂ। ਸੋ ਇੱਕ ਮਾਪਿਆਂ ਦਾ, ਮਾਂ ਦਾ ਇਹ ਜਿਹੜਾ ਬਿਆਨ ਆ, ਇਹ ਕਹਿਣੀ ਆ, ਉਹ ਦੱਸਣ ਦੇ ਲਈ ਕਾਫੀ ਆ ਵੀ ਉਹਦੇ ਮਨ ਦੇ ਵਿੱਚ ਕੀ ਕੁੱਝ ਚੱਲਦਾ। ਸੋ ਪੰਜਾਬ ਦੇ ਲੋਕ ਆ ਜਿਹੜੇ ਉਹ ਡਰੇ ਹੋਏ ਆ, ਪੰਜਾਬ ਦੇ ਵਿੱਚ ਇਹ ਗੱਲ ਚੱਲ ਰਹੀ ਆ ਹੁਣ ਵੀ ਯਾਰ ਕਾਮਯਾਬ ਹੋਣਾ ਗੁਨਾਹ ਬਣ ਗਿਆ, ਤਰੱਕੀ ਗੁਨਾਹ ਬਣ ਗਈ, ਤਰੱਕੀ ਕਰੋਗੇ ਗੋਲੀ ਖਾਓਗੇ। ਕੱਲ ਸਿੱਧੂ ਮੂਸੇ ਵਾਲੇ ਦੀ ਮਾਤਾ ਨੇ ਵੀ ਕਿਹਾ ਵੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਤਰੱਕੀ ਨਾ ਕਰਿਓ, ਪੰਜਾਬ ਦੇ ਮੁੰਡੇ ਤਰੱਕੀ ਕਰੋਗੇ ਤਾਂ ਮਰੋਗੇ, ਇਸ ਕਰਕੇ ਮੇਰੇ ਪੁੱਤ ਨੂੰ ਵੀ ਤਰੱਕੀ ਲੈ ਬੈਠੀ। ਸੋ ਇਹ ਜਿਹੜੀਆਂ ਗੱਲਾਂ ਉਹ ਛੋਟੀਆਂ ਨਹੀਂ ਹੈਗੀਆਂ। ਪੰਜਾਬ ਦੇ ਵਿੱਚ ਲੋਕਾਂ ਦੇ ਅੰਦਰ ਜਿਹੜਾ ਸਹਿਮ ਪਸਰ ਰਿਹਾ, ਉਹ ਤੁਸੀਂ ਕੱਢਣਾ ਕਿਵੇਂ? ਗੱਲ ਤਾਂ ਇਹ ਆ, ਇਹ ਸਰਕਾਰਾਂ ਦਾ ਕੰਮ ਆ, ਇਹ ਪੁਲਿਸ ਦਾ ਕੰਮ ਆ। ਤੁਸੀਂ ਦੇਖੋ ਕਮਾਲ ਦੀ ਗੱਲ, ਖਬਰਾਂ ਇਹ ਆ ਰਹੀਆਂ ਕਿ ਫਲਾਣੀ ਜੇਲ੍ਹ ਦੇ ਵਿੱਚ ਬੈਠੇ ਹੋਏ ਫਲਾਣੇ ਫਲਾਣੇ ਬੰਦੇ ਇਹ ਸਾਰਾ ਕੁੱਝ ਪਲਾਨ ਕਰਦੇ ਹਨ, ਫਲਾਣੀ ਜੇਲ੍ਹ ਦੇ ਵਿੱਚ ਬੈਠੇ ਹੋਏ ਬੰਦਿਆਂ ਨੇ ਇਹ ਸਾਰੀ ਸਾਜਿਸ਼ ਰਚੀ, ਫਲਾਣੀ ਜੇਲ੍ਹ ਦੇ ਵਿੱਚ ਬੈਠੇ ਹੋਏ ਬੰਦੇ ਹੀ ਫਰੋਤਗਾ ਮੰਗਦੇ ਹਨ। ਤੇ ਯਾਰ ਫਿਰ ਉਹ ਜੇਲ੍ਹ ਕਾਹਦੀ ਹੋਈ? ਫਿਰ ਤਾਂ ਉਹ ਘਰ ਹੀ ਬੈਠੇ ਆ। ਜੇ ਜੇਲ੍ਹ ਦੇ ਵਿੱਚ ਬੈਠ ਕੇ ਵੀ ਕੋਈ ਬੰਦਾ ਅਨੈਤਿਕ ਕੰਮ ਕਰਦਾ, ਤੇ ਫਿਰ ਤਾਂ ਲਾਹਣਤ ਸਾਡੇ ਜੇਲ੍ਹ ਪ੍ਰਸ਼ਾਸਨ ਨੂੰ ਆ, ਫਿਰ ਹੋਰ ਲੋਕਾਂ ਨੂੰ ਥੋੜ੍ਹੀ ਆ। ਜੇ ਜੇਲ੍ਹ ਦੇ ਵਿੱਚ ਬੈਠੇ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕੀਤਾ ਜਾਂਦਾ, ਤੇ ਫਿਰ ਜੇਲ੍ਹਾਂ ਤੋਂ ਕਰਵਾਉਣਾ ਕੀ ਹੈ? ਫਿਰ ਉਹਨੂੰ ਖੁੱਲ੍ਹਾ ਹੀ ਛੱਡਦੇ। ਹੋਰ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਲੋਕ ਸਿਕਿਉਰਿਟੀ ਮੰਗਦੇ ਵੀ ਸਾਨੂੰ ਏਦਾਂ ਹੋਵੇ, ਆਹ ਹੋਵੇ। ਸੋ ਇਹ ਹੈ ਜੀ ਕਿ ਸਾਡੇ ਸਿਸਟਮ ਦੇ ਵਿੱਚ ਵਿਗਾੜ ਇਸ ਕਦਰ ਆ। ਸਾਨੂੰ ਇਹ ਵੀ ਪਤਾ ਵੀ ਜੇਲ੍ਹ ਦੇ ਵਿੱਚ ਬੈਠਾ ਬੰਦਾ ਫਲਾਣਾ ਐਂ ਕਰ ਰਿਹਾ, ਤੇ ਸਾਨੂੰ ਇਹ ਵੀ ਪਤਾ ਵੀ ਭਾਈ ਉਹਨੇ ਐਂ ਕਰ ਦਿੱਤਾ, ਪਰ ਅਸੀਂ ਉਹਦਾ ਕੁਝ ਨਹੀਂ ਕਰਦੇ ਗੇ, ਉਹਦੇ ਉੱਤੇ ਕੋਈ ਕਾਰਵਾਈ ਹੈ ਨਹੀਂ ਗੀ। ਸੋ ਇਹ ਬੜੀ ਅਚੰਭੇ ਵਾਲੀ ਗੱਲ ਹੈ ਜੀ। ਜੀ ਬਿਲਕੁਲ। ਤੇ ਸਰ ਦੂਸਰੇ ਬੰਨੇ ਕਹਿੰਦੇ ਆ ਕਿ ਲਾਰੈਂਸ ਬਿਸ਼ਨੋਈ ਇਸ ਗੈਂਗਸਟਰ ਨੇ ਵੀ ਹੁਣ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਜੀ। ਦੇਖੋ, ਲਾਰੈਂਸ ਬਿਸ਼ਨੋਈ ਨੂੰ ਦਿੱਲੀ ਦੀ ਪੁਲਿਸ ਨੇ 5 ਦਿਨ ਦੇ ਰਿਮਾਂਡ ਦੇ ਉੱਤੇ ਕੱਲ ਲੈ ਲਿਆ, ਪਰ ਲਾਰੈਂਸ ਨੂੰ ਇਸ ਗੱਲ ਦਾ ਫਿਕਰ ਸੀ ਪਹਿਲਾਂ ਹੀ
ਵੀ ਕਿਤੇ ਇਹ ਨਾ ਹੋਵੇ ਵੀ ਪੰਜਾਬ ਦੀ ਪੁਲਿਸ ਮੈਨੂੰ ਰਿਮਾਂਡ ਦੇ ਉੱਤੇ ਲੈ ਜਾਏ ਤੇ ਮੇਰਾ ਫੇਕ ਇਨਕਾਊਂਟਰ ਬਣਾ ਦੇਵੇ। ਉਹਨੇ ਇਹ ਗੱਲ ਕਹੀ ਸੀ। ਉਸ ਤੋਂ ਅਗਲੀ ਗੱਲ ਇਹ ਆ ਵੀ ਲਾਰੈਂਸ ਬਿਸ਼ਨੋਈ ਨੇ ਪਹਿਲਾਂ ਐਨ ਆਈ ਏ ਦੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ, ਇਹ ਗੱਲ ਕਹੀ ਵੀ ਮੇਰੀ ਜ਼ਿੰਦਗੀ ਨੂੰ ਖਤਰਾ ਪੈਦਾ ਹੋ ਸਕਦਾ ਜੇਕਰ ਮੇਰੇ ਕੋਲੋਂ ਪੁੱਛਗਿੱਛ ਕਰਨੀ ਹੈ ਤਾਂ ਫਿਰ ਮੇਰੇ ਕੋਲੋਂ ਪੁੱਛਗਿੱਛ ਕੀਤੀ ਜਾਵੇ ਜੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ, ਮੈਨੂੰ ਕਿਤੇ ਜਾਇਆ ਜਾਵੇ। ਦੂਜੀ ਗੱਲ ਮਹੱਤਵਪੂਰਨ ਇਹ ਹੈ ਵੀ ਫਿਰ ਉਦੋਂ ਅਦਾਲਤ ਨੇ ਗੱਲ ਕਹਿਤੀ, ਐਨ ਆਈ ਏ ਅਦਾਲਤ ਨੇ ਵੀ ਇਹ ਲਾ ਐਂਡ ਆਰਡਰ ਦਾ ਮਸਲਾ, ਇਹਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ, ਇਹ ਸੂਬਿਆਂ ਦੇ ਅਧਿਕਾਰ ਖੇਤਰ ਦੀ ਗੱਲ ਹੈ। ਫਿਰ ਉਹਨੇ ਪਟੀਸ਼ਨ ਪਾਤੀ ਹਾਈ ਕੋਰਟ ਦੇ ਵਿੱਚ, ਦਿੱਲੀ ਹਾਈ ਕੋਰਟ 'ਚ, ਵੀ ਮੇਰੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਮੈਨੂੰ ਨਾ ਭੇਜਿਆ ਜਾਵੇ ਕਿਤੇ ਵੀ ਤੇ ਮੈਂ ਕਿਸੇ ਵੀ ਸੂਬੇ ਦੀ ਪੁਲਿਸ ਦੇ ਨਾਲ ਮੈਨੂੰ ਗੁਰ ਭੇਜਣ ਤੋਂ ਗੁਰੇਜ਼ ਕੀਤਾ ਜਾਵੇ। ਪਰ ਉੱਥੇ ਵੀ ਪਤਾ ਲੱਗਾ ਜੀ ਕਿ ਚਲੋ ਅਦਾਲਤ ਨੇ ਸੁਣੀ ਨਹੀਂ ਤੇ ਉਹਨੂੰ 5 ਦਿਨ ਦੇ ਲਈ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਹਵਾਲੇ ਕਰ ਦਿੱਤਾ ਗਿਆ। ਪੰਜਾਬ ਪੁਲਿਸ ਦੀ ਇੱਕ ਟੁਕੜੀ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਪਹੁੰਚ ਚੁੱਕੀ ਆ, ਉਹਨੇ ਪੁੱਛਗਿੱਛ ਕਰਨੀ ਉਹਦੇ ਕੋਲੋਂ। ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਵੇਲੇ ਜੋ ਪੰਜਾਬ ਦੇ ਵਿੱਚ ਗੈਂਗਸਟਰ ਆ ਉਹ ਸ਼ਰੇਆਮ ਇਹ ਗੱਲ ਕਹਿੰਦੇ ਆ ਕਿ ਭਾਈ ਅਸੀਂ ਬੰਦਾ ਮਾਰਿਆ, ਦੂਜਾ ਗਰੁੱਪ ਕਹਿੰਦਾ ਜੀ ਤੂੰ ਸਾਡਾ ਬੰਦਾ ਮਾਰਿਆ ਅਸੀਂ ਤੇਰਾ ਮਾਰਾਂਗੇ, ਤੀਜਾ ਗਰੁੱਪ ਕਹਿੰਦਾ ਜੀ ਕਿ ਅਸੀਂ ਐਂ ਕਰਾਂਗੇ, ਚੌਥਾ ਕਹਿੰਦਾ ਅਸੀਂ ਐਂ ਕਰਾਂਗੇ। ਸੋ ਇਹ ਖਬਰਾਂ ਪੜ੍ਹ ਕੇ ਇਉਂ ਲੱਗਦਾ ਵੀ ਅਸੀਂ ਕੋਈ ਫਿਲਮ ਦੇਖ ਰਹੇ ਹਾਂ, ਇਹ ਕੋਈ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਨਹੀਂ। ਕਿਉਂਕਿ ਪੰਜਾਬ ਦੇ ਵਿੱਚ ਚਲੋ ਅੜੀ ਫਸੀ ਕਿਸੇ ਦਾ ਲੱਗਦੀ ਹੋਵੇ, ਲਾਗਡਾਟ ਹੋਵੇ, ਕੋਈ ਲੜਾਈ ਝਗੜਾ ਹੋ ਗਿਆ ਮਾੜਾ ਮੋਟਾ, ਇਹ ਤਾਂ ਮੰਨਦੇ ਸੀ, ਪਰ ਕਿਸੇ ਨੂੰ ਕਹਿ ਕੇ ਬੰਦਾ ਹੀ ਮਰਵਾ ਦੇਣਾ, ਕਿਸੇ ਨੂੰ ਕਹਿ ਕੇ ਬੰਦਾ ਹੀ ਚੁਕਵਾ ਦੇਣਾ, ਇਹ ਪਿਛਲੇ ਕੁਝ ਕੁ ਵਰਿਆਂ ਦੇ ਵਿੱਚ ਬੜੀ ਮੰਦਭਾਗੀ ਗੱਲ ਸਾਹਮਣੇ ਆਉਂਦੀ ਹੈ। ਜੀ ਬਿਲਕੁਲ ਸਹੀ। ਤੇ ਹੁਣ ਆਪਾਂ ਸੰਗਰੂਰ ਦੀ ਜ਼ਿਮਨੀ ਚੋਣ ਦੀ ਗੱਲ ਵੀ ਕਰ ਲਈ ਹੈ ਜੀ, ਅਜੇ ਤੱਕ ਕਹਿੰਦੇ ਆ ਵੀ ਕਿਸੇ ਨੇ ਵੀ ਨਾਮਜ਼ਦਗੀ ਪੱਤੇ ਜਿਹੜੇ ਉਹ ਦਾਖਲ ਹੀ ਨਹੀਂ ਕੀਤੇ। ਹਾਂ ਬਿਲਕੁਲ ਜੀ, ਵੈਸੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਤਰੀਕ ਸ਼ੁਰੂ ਹੋ ਗਈ ਹੈ, 3-4 ਦਿਨ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨੇ ਜ਼ਰੂਰੀ ਹੈ, ਪਰ ਹਾਲੇ ਤੱਕ ਕਿਸੇ ਨੇ ਕੀਤੇ ਨਹੀਂ ਗੇ। ਉਹਦਾ ਕਾਰਨ ਇਹ ਹੈ ਮੇਰਾ ਖਿਆਲ ਵੀ ਸ਼ਾਇਦ ਸਿੱਧੂ ਮੂਸੇਵਾਲਾ ਦੀ ਮੌਤ ਦੇ ਕਰਕੇ ਹੀ ਸਾਰੇ ਵਕਤੀ ਤੌਰ ਦੇ ਉੱਤੇ ਰੁਕੇ ਹੋਏ ਆ। ਉਹਦਾ ਇੱਕ ਕਾਰਨ ਇਹ ਵੀ ਹੈ ਵੀ ਜੇਕਰ ਹੁਣ ਕੋਈ ਕਾਗਜ਼ ਦਾਖਲ ਕਰਦਾ, ਕੱਲ੍ਹ ਦਾਖਲ ਕਰਦਾ, ਪਰਸੋਂ ਦਾਖਲ ਕਰਦਾ, ਤਾਂ ਲੋਕਾਂ ਨੇ ਗੱਲ ਕਹਿਣੀ ਸੀ ਵੀ ਇਹਨੂੰ ਚਾਅ ਚੜਿਆ ਲੋਕ ਸਭਾ ਦਾ ਮੈਂਬਰ ਬਣਨ ਦਾ, ਤੇ ਇੱਧਰ ਪੰਜਾਬ ਦੇ ਵਿੱਚ ਇੰਨਾ ਵੱਡਾ ਕਾਂਡ ਵਾਪਰ ਗਿਆ, ਹਾਦਸਾ ਹੋ ਗਿਆ। ਸੋ ਇਸ ਕਰਕੇ ਮੇਰਾ ਖਿਆਲ ਆ ਵੀ ਲੀਡਰਾਂ ਦੇ ਵੱਲੋਂ ਹਾਲੇ ਤੱਕ ਇਸ ਮਾਮਲੇ ਦੇ ਉੱਤੇ ਗੁਰੇਜ਼ ਕੀਤਾ ਗਿਆ ਸੀ, ਪਰ ਕਰ ਦੇਣਗੇ, ਕੱਲ੍ਹ ਨਹੀਂ ਤਾਂ ਪਰਸੋਂ ਕਰ ਦੇਣਗੇ। ਸਿਮਰਨਜੀਤ ਸਿੰਘ ਮਾਨ ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨਿਆ ਹੋਇਆ, ਉਹ ਤਾਂ ਕਾਗਜ਼ ਦਾਖਲ ਕਰ ਦੇਣਗੇ। ਬਾਕੀ ਪਾਰਟੀਆਂ ਹਾਲੇ ਸੋਚ ਰਹੀਆਂ ਵੀ ਬਦਲੇ ਪ੍ਰਸੰਗ ਦੇ ਵਿੱਚ ਅਸੀਂ ਕਿਹਨੂੰ ਉਮੀਦਵਾਰ ਬਣਾਈਏ। ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਨੂੰ ਦੇਖ ਰਹੇ ਸਾਰੀਆਂ ਪਾਰਟੀਆਂ ਵਾਲੇ ਵੀ ਆਮ ਆਦਮੀ ਪਾਰਟੀ ਉਮੀਦਵਾਰ ਕਿਹਨੂੰ ਬਣਾਉਂਦੀ ਹੈ, ਉਹਦੇ ਆਧਾਰ ਦੇ ਉੱਤੇ ਅਸੀਂ ਉਮੀਦਵਾਰ ਬਣਾਵਾਂਗੇ। ਮਨਪ੍ਰੀਤ ਕੌਰ ਜਿਹੜੇ ਕਿ ਭਗਵੰਤ ਮਾਨ ਦੇ ਭੈਣ ਜੀ ਆ, ਉਹ ਉਮੀਦਵਾਰ ਬਣਨਗੇ, ਤਾਂ ਫਿਰ ਉਸ ਤਰੀਕੇ ਦੇ ਨਾਲ ਉਮੀਦਵਾਰੀ ਕੋਈ ਤੈਅ ਕੀਤੀ ਜਾਊਗੀ ਕਿਸੇ ਹੋਰ ਵੱਲੋਂ, ਜੇ ਕੋਈ ਹੋਰ ਬਣੂਗਾ ਫਿਰ ਉਸ ਤਰੀਕੇ ਨਾਲ ਉਮੀਦਵਾਰ ਬਣਾਇਆ ਜਾਊਗਾ। ਸੋ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਵੱਲ ਦੇਖ ਲਾ ਰਿਹਾ, ਪਰ ਗੱਲ ਇਹ ਹੈ ਵੀ ਕਿਸੇ ਵੀ ਸਿਆਸੀ ਪਾਰਟੀ ਦੇ ਕੋਲ ਹਾਲੇ ਤੱਕ ਇਹੋ ਜਿਹਾ ਧੱਕੜ ਉਮੀਦਵਾਰ ਨਹੀਂ ਆ ਜਿਹੜਾ ਕਿ ਬਿਲਕੁਲ ਹੀ ਪਾਸਾ ਪਲਟ ਜੇ। ਹਾਂ, ਆਮ ਆਦਮੀ ਪਾਰਟੀ ਦੇ ਮੂਹਰੇ ਇਸ ਘਟਨਾ ਤੋਂ ਬਾਅਦ, ਇਸ ਕਾਂਡ ਤੋਂ ਬਾਅਦ ਬਹੁਤ ਵੱਡੀ ਚੁਣੌਤੀ ਆ, ਉਹਨਾਂ ਦੇ ਮੂਹਰੇ ਇੱਕ ਬਹੁਤ ਵੱਡੀ ਪਰੇਸ਼ਾਨੀ ਵੀ ਹੈ, ਇਸ ਸੀਟ ਨੂੰ ਬਚਾ ਸਕਣਾ, ਇਸ ਸੀਟ ਨੂੰ ਕੱਢ ਸਕਣਾ। ਕਿਉਂਕਿ ਜੇਕਰ ਇਹ ਸੀਟ ਨਹੀਂ ਬਚਦੀ ਤਾਂ ਆਮ ਆਦਮੀ ਪਾਰਟੀ ਦੇ ਨਿਵਾਣ ਦੀ ਗੱਲ ਆ। ਜੇ ਇਹ ਸੀਟ ਨੂੰ ਬਚਾਉਣਾ ਤਾਂ ਪਹਿਲਾਂ ਇਨਸਾਫ਼ ਦੇਣਾ ਪੈਣਾ, ਅਸਲ ਕਾਤਲਾਂ ਨੂੰ ਗ੍ਰਿਫ਼ਤਾਰ ਕਰਨਾ ਪੈਣਾ। ਸੋ ਇਹੋ ਜਿਹੀ ਗੱਲ ਆ ਜੀ, ਲੋਕਾਂ ਦੇ ਮਨ ਦੇ ਵਿੱਚ ਗੁੱਸੇ ਦੀ ਲਹਿਰ ਭਗਵੰਤ ਮਾਨ ਦੀ ਸਰਕਾਰ ਪ੍ਰਤੀ ਆ ਵੀ ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਕੁਝ ਨਹੀਂ ਕਰਕੇ ਦਿਖਾਇਆ, ਇਹਨਾਂ ਨੇ ਸਿਕਿਉਰਿਟੀ ਵਾਪਸ ਲੈ ਲਈ, ਬਾਅਦ ਦੇ ਵਿੱਚ ਡੌਂਡੀ ਪਿੱਟ ਕੇ ਦੱਸਿਆ ਵੀ ਭਾਈ ਅਸੀਂ ਇਹਦੀ ਇਹਦੀ ਵਾਪਸ ਲੈ ਲਈ ਸਿਕਿਉਰਿਟੀ। ਹੁਣ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲੈਂਦੇ ਹਾਂ, ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਪੁਲਿਸ ਅਧਿਕਾਰੀਆਂ ਨੇ ਕਿਹਾ ਵੀ ਅਸੀਂ ਤੁਹਾਡੀ ਸਿਕਿਉਰਿਟੀ ਬਹਾਲ ਕਰ ਦਿੰਦੇ ਹਾਂ, ਤੁਹਾਡੀ ਸਾਰੀ ਸਿਕਿਉਰਿਟੀ ਅਸੀਂ ਵਾਪਸ ਕਰਦੇ ਹਾਂ। ਪਰ ਉਹਨਾਂ ਨੇ ਕਹਿਤਾ ਵੀ ਨਾ, ਮੈਂ ਤੁਹਾਡੀ ਸਿਕਿਉਰਿਟੀ ਲੈਣੀ ਨਹੀਂ, ਮੈਨੂੰ ਤੁਹਾਡੀ ਸਿਕਿਉਰਿਟੀ ਦਾ ਤੇ ਯਕੀਨ ਹੀ ਨਹੀਂ ਗਾ, ਤੁਸੀਂ ਕਦੇ ਸਿਕਿਉਰਿਟੀ ਲੈ ਲੈਂਦੇ ਆ ਕਦੇ ਦੇ ਦਿੰਦੇ ਆ, ਇੱਕ ਖੇਡ ਥੋੜੀ ਆ। ਕੱਲ ADGP ਲੈਵਲ ਦੇ ਅਧਿਕਾਰੀ ਆ ਜਿਹੜੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਸਹਾਇਕ ਜਸਪਾਲ ਸਿੰਘ ਨੂੰ ਮਿਲ ਕੇ ਆਏ ਆ। ਗਿਆਨੀ ਜੀ ਆਪ ਗਏ ਹੋਏ ਆ ਇਸ ਵੇਲੇ ਪਟਨਾ ਸਾਹਿਬ ਦੇ ਵਿੱਚ, ਤੇ ਜਸਪਾਲ ਸਿੰਘ ਨੂੰ ਇਹ ਗੱਲ ਕਹੀ ਆ ਮਿਲ ਕੇ ਵੀ ਅਸੀਂ ਜਥੇਦਾਰ ਸਾਹਿਬ ਦੀ ਸਿਕਿਉਰਿਟੀ ਬਹਾਲ ਕਰਨ ਆਏ ਹਾਂ। ਉਹ ਕਹਿੰਦੇ ਵੀ ਦੋ ਟੁੱਕ ਗੱਲ ਕਹੀ ਆ ਗਿਆਨੀ ਜੀ ਨੇ ਵੀ ਨਾ ਤੁਹਾਡੀ ਸਿਕਿਉਰਿਟੀ ਦੀ ਲੋੜ ਹੈ ਤੇ ਨਾ ਪਊਗੀ, ਅਸੀਂ ਆਪਦੀ ਸੁਰੱਖਿਆ ਆਪੇ ਕਰ ਲੈਣੀ ਆ, ਤੁਸੀਂ ਆਪਦੀ ਪੁਲਿਸ, ਤੁਸੀਂ ਆਪਣੀਆਂ ਗੱਡੀਆਂ ਆਪਣੇ ਕੋਲ ਰੱਖੋ, ਸਾਨੂੰ ਤੁਹਾਡੀ ਸਿਕਿਉਰਿਟੀ ਤੋਂ ਬਣਾ ਠੀਕ ਹੈ ਜੀ। ਤੇ ਸਰ ਉਧਰ ਕਹਿੰਦੇ ਆ ਕਿ ਸਾਨੀ ਸਾਹਿਬ ਨੇ ਤੇ ਆਪਣੇ ਸੰਤ ਸੀਚੇਵਾਲ ਹੋਰਾਂ ਨੇ ਨਾਮਜ਼ਦਗੀ ਜਿਹੜੀ ਰਾਜ ਸਭਾ ਮੈਂਬਰੀ ਦੇ ਲਈ ਦਾਖਲ ਕਰਤੀ ਹੈ ਜੀ। ਹਾਂ ਬਿਲਕੁਲ ਜੀ, ਬਲਵੀਰ ਸਿੰਘ ਸੀਚੇਵਾਲ ਨੇ ਤੇ ਵਿਕਰਮਜੀਤ ਸਿੰਘ ਸਾਹਨੀ ਦੋਵਾਂ ਨੇ ਕੱਲ ਆਪਣੇ ਕਾਗਜ਼ ਦਾਖਲ ਕੀਤੇ ਆ ਰਾਜ ਸਭਾ ਦੀ ਮੈਂਬਰੀ ਦੇ ਲਈ।
ਦੋਵੇਂ 100% ਰਾਜ ਸਭਾ ਦੇ ਮੈਂਬਰ ਬਣ ਹੀ ਗਏ ਆ ਇਹ ਸਮਝੋ, ਕਿਉਂਕਿ ਮੁਕਾਬਲੇ ਦੇ ਵਿੱਚ ਕੋਈ ਹੈ ਹੀ ਨਹੀਂ ਗਾ, ਮੁਕਾਬਲਾ ਕਰ ਹੀ ਨਹੀਂ ਸਕਦਾ, ਕਿਸੇ ਪਾਰਟੀ ਦੇ ਕੋਲੇ ਇੰਨੀਆਂ ਸੀਟਾਂ ਹੈ ਹੀ ਨਹੀਂ ਵੀ ਉਹ ਮੁਕਾਬਲੇ ਦੇ ਵਿੱਚ ਬੰਦਾ ਖੜਾ ਕਰੇ। ਸੋ ਇਹ ਦੋਵੇਂ ਸੀਟਾਂ ਵੀ ਆਮ ਆਦਮੀ ਪਾਰਟੀ ਦੀ ਝੋਲ ਚ ਪੈ ਜਾਣੀਆਂ। 5 ਆਮ ਆਦਮੀ ਪਾਰਟੀ ਨੇ ਪਹਿਲਾਂ ਰਾਜ ਸਭਾ ਦੇ ਮੈਂਬਰ ਬਣਾਏ ਸੀ, 2 ਹੁਣ ਬਣ ਜਾਣੇ ਆ। ਸੋ ਆਮ ਆਦਮੀ ਪਾਰਟੀ ਨੇ ਪਹਿਲੇ 5 ਦੇ ਕਰਕੇ ਵਿਵਾਦ ਬੜਾ ਖੱਟਿਆ, ਇਹਨਾਂ ਦੋਹਾਂ ਦੇ ਕਰਕੇ ਲੋਕਾਂ ਨੂੰ ਲੱਗਿਆ ਵੀ ਇਹ ਫੈਸਲਾ ਠੀਕ ਹੈ। ਬਲਵੀਰ ਸਿੰਘ ਸੀਚੇਵਾਲ ਨੇ ਗੱਲ ਕਹੀ ਹੈ ਕਿ ਰਾਜ ਸਭਾ ਦੇ ਵਿੱਚ ਵੀ ਮੈਂ ਵਾਤਾਵਰਨ ਦੇ ਮੁੱਦੇ ਚੁੱਕਣੇ ਆ, ਮੈਂ ਸਰਗਰਮ ਰਾਜਨੀਤੀ ਦੇ ਵਿੱਚ ਬਿਲਕੁਲ ਨਹੀਂ ਹਿੱਸਾ ਲੈਣਾ, ਇਹ ਨਹੀਂ ਹੋਊਗਾ ਕਿ ਮੈਂ ਕਿਤੇ ਪ੍ਰਚਾਰ ਕਰਨ ਚਲਾ ਗਿਆ, ਇਹ ਵੀ ਨਹੀਂ ਹੋਊਗਾ ਵੀ ਮੈਂ ਕਿਤੇ ਪ੍ਰੈਸ ਕਾਨਫਰੰਸ ਕਰਕੇ ਪਾਰਟੀ ਦਾ ਪੱਖ ਪੇਸ਼ ਕਰਦਾ ਫਿਰਦਾ, ਜਿਹੜਾ ਕੰਮ ਮੈਂ ਹੁਣ ਤੱਕ ਕੀਤਾ ਉਹੀ ਹੁਣ ਕਰੂੰਗਾ ਜੀ। ਜੀ ਸੋ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ, ਇੰਨੇ ਜੇ ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ ਮਿਹਰਬਾਨੀ ਜੀ।